ਹਾਂਜੀ ਸਾਹਿਬ ਸਤਿ ਸ਼੍ਰੀ ਅਕਾਲ ਜੀ। ਅਸੀਂ ਆਏ ਨਵਾਂਸ਼ਹਿਰ ਪ੍ਰਿਤਪਾਲ ਦੇ ਫਾਰਮ ਦੇ ਵੀਰ ਦੇ ਨਵੇਂ-ਸ਼ਹਿਰ ਤੇ ਮੇਲੇ ਤੇ ਵਧੀਆ ਮੱਲਾਂ ਮਾਰਦੇ ਨੇ ਗਾਈਆਂ ਇਹਨਾਂ ਦੀਆਂ ਵੀ। ਤੇ ਆਪਾਂ ਇੱਥੇ ਜੀ ਟ੍ਰਿਮਿੰਗ ਕਰੀ ਹੈ, ਜਿਹੜੇ ਕੇਸ ਥੋੜ੍ਹੇ ਜਿਹੇ ਉਹ ਆਪਾਂ ਕੱਢੇ ਆ। ਟ੍ਰਿਮਿੰਗ ਆਪਣੀ ਹੋ ਗਈ ਹੈ ਪ੍ਰੋਪਰ। ਠੀਕ ਹੈ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਹੈ।